ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਜਸਪਾਲ ਸਿੰਘ ਮੰਝਪੁਰ ਹੋਣੀ ਨੇ। ਅਤੇ ਵਕੀਲ ਸਾਹਿਬ, ਜਿਹੜਾ ਰੀਸੈਂਟਲੀ ਇੱਕ ਖਬਰ ਆਈ ਹੈ ਕਿ ਨਿਰੰਕਾਰੀ ਬੰਬ ਧਮਾਕਾ ਜਿਹੜਾ ਕੇਸ ਸੀਗਾ ਰਾਜਾ ਸਾਂਸੀ ਦਾ, ਉਸ ਸੰਬੰਧ ਦੇ ਵਿੱਚ ਪੁਲਿਸ ਦੇ ਵੱਲੋਂ ਚਲਾਨ ਫਾਈਲ ਕੀਤਾ ਗਿਆ, ਉਹ ਦੱਸੋਗੇ ਕਿ ਪੂਰਾ ਮਸਲਾ ਕੀ ਹੈ ਉਹ? ਦੇਖੋ, 18 ਨਵੰਬਰ 2018 ਨੂੰ ਇੱਕ ਰਾਜਾ ਸਾਂਸੀ ਥਾਣੇ ਅਧੀਨ ਅਦਲੀਵਾਲ ਪਿੰਡ ਦੇ ਵਿੱਚ ਜਿਹੜਾ ਨਿਰੰਕਾਰੀ ਭਵਨ ਸੀ, ਉੱਥੇ ਇੱਕ ਬਲਾਸਟ ਹੋਇਆ ਸੀ ਅਤੇ ਉਹਦੇ 'ਚ ਨੋਮੀਨੇਟ ਕੀਤੇ ਗਏ ਸੀ ਅਵਤਾਰ ਸਿੰਘ ਅਤੇ ਵਿਕਰਮਜੀਤ ਸਿੰਘ ਨੂੰ। ਵਿਕਰਮਜੀਤ ਸਿੰਘ ਨੂੰ 22 ਨਵੰਬਰ ਨੂੰ ਅਰੈਸਟ ਪਾਈ ਸੀ ਗਈ ਸੀ ਫੋਰਮਲੀ, ਭਾਵੇਂ ਕਿ ਚੁੱਕਿਆ ਉਹਨੂੰ ਪਹਿਲਾਂ ਹੀ ਸੀ। 24 ਨਵੰਬਰ ਨੂੰ ਫਿਰ ਜਿਹੜੀ ਆ ਉਹ ਅਵਤਾਰ ਸਿੰਘ ਦੀ ਅਰੈਸਟ ਜਿਹੜੀ ਦਿਖਾਈ ਗਈ ਸੀ ਫੋਰਮਲ, ਅਤੇ ਉਹਨਾਂ ਦੇ ਵਿੱਚ ਹੁਣ ਅਨਲਾਫੁਲ ਐਕਟੀਵਿਟੀ ਦੇ ਵੀ ਸੈਕਸ਼ਨ ਸੀਗੇ, ਆਰਮਜ਼ ਐਕਟ, ਐਕਸਪਲੋਜ਼ਿਵ ਐਕਟ 302, 307, ਹੋਰ ਵੀ ਧਾਰਾਵਾਂ ਸੀਗੀਆਂ। ਸੋ ਅਨਲਾਫੁਲ ਐਕਟੀਵਿਟੀ ਦੇ ਤਹਿਤ ਇਹ ਹੈਗੀ ਵੀ ਜੇ ਕੋਈ ਕੰਪਲੀਟ ਨਹੀਂ ਹੁੰਦਾ ਜੇ ਇਨਵੈਸਟੀਗੇਸ਼ਨ ਤਾਂ ਉਹ 90 ਤੋਂ 180 ਦਿਨ ਕੀਤੇ ਜਾ ਸਕਦੇ ਆ। ਅਤੇ ਪਰ ਉਹ ਆ ਵੀ ਉਹ ਕਰਨੇ ਸਪੈਸ਼ਲ ਕੋਰਟ ਦੇ ਹੁੰਦੇ ਆ, ਐਜ਼ ਪਰ ਜਿਹੜੀਆਂ ਜੱਜਮੈਂਟਸ ਬੰਬੇ ਹਾਈ ਕੋਰਟ ਜਾਂ ਕੇਰਲਾ ਹਾਈ ਕੋਰਟ ਦੀਆਂ ਹੈਗੀਆਂ। ਅਤੇ ਇਹਨਾਂ ਨੇ ਜਿਹੜਾ ਉਹ ਸਟੇਟ ਸਪੈਸ਼ਲ ਓਪਰੇਸ਼ਨ ਸੈਲਕੋ ਸੀਗੀ ਇਹਦੀ ਇਨਵੈਸਟੀਗੇਸ਼ਨ, ਉਹਨਾਂ ਨੇ ਇਲਾਕਾ ਮੈਜਿਸਟ੍ਰੇਟ ਅਜਨਾਲਾ ਤੋਂ 13 ਫਰਵਰੀ 2019 ਨੂੰ ਜਿਹੜੇ ਫਰਦਰ 90 ਦਿਨ ਜਿਹੜੇ ਕਿ 19 ਅਤੇ 21 ਤਰੀਕ ਨੂੰ ਪੂਰੇ ਹੋਣੇ ਸੀਗੇ ਕਰਮਵਾਰ ਵਿਕਰਮਜੀਤ ਅਤੇ ਅਵਤਾਰ ਦੇ, 13 ਫਰਵਰੀ ਨੂੰ ਉਹਨਾਂ ਨੇ ਐਕਸਟੈਂਡ ਕਰਕੇ 90 ਦਿਨ ਫਰਦਰ ਲੈ ਲਏ ਸੀ। ਸੋ ਉਹਦੇ ਲਈ ਅਸੀਂ 25 ਫਰਵਰੀ ਨੂੰ ਫਿਰ ਜ਼ਮਾਨਤ ਲਾਈ ਸੀਗੀ ਵੀ ਇਹ ਮੇਨਟੇਨੇਬਲ ਨਹੀਂ ਸੀਗੇ ਇੱਥੇ ਐਪਲੀਕੇਸ਼ਨ, ਅਤੇ ਇਹ ਸਾਰੇ ਯਾਨੀ ਕਿ ਸਾਨੂੰ ਜ਼ਮਾਨਤ ਦਿੱਤੀ ਜਾਵੇ। ਅਤੇ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਆਲਰੇਡੀ 13 ਫਰਵਰੀ ਨੂੰ ਐਕਸਟੈਂਸ਼ਨ ਕਰਤੀ ਆ, ਇਸ ਕਰਕੇ ਤੁਹਾਡੀ ਜਿਹੜੀ ਪ੍ਰੀ ਮਚਿਓਰ ਆ ਤੁਹਾਡਾ ਇਹ ਰਾਈਟ 180 ਦਿਨਾਂ ਬਾਅਦ ਪ੍ਰਵੇਲ ਕਰ ਸਕਦੇ ਹੋ ਤੁਸੀਂ। ਅਸੀਂ ਫਿਰ ਪਹਿਲਾਂ 102 ਕਾਪੀਆਂ ਲਈਆਂ, ਫਿਰ ਪਹਿਲਾਂ ਜਿਹੜੀ ਐਕਸਟੈਂਸ਼ਨ ਵਾਲੀ ਉਹਨੂੰ ਚੈਲੰਜ ਕੀਤਾ, ਅਤੇ ਉਹ 5 ਮਾਰਚ ਨੂੰ ਲਾਈ ਸੀ, ਉਹ 25 ਮਾਰਚ ਨੂੰ ਆਰਗੂ ਹੋ ਕੇ ਐਡੀਸ਼ਨਲ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਨੇ ਜਿਹੜੀ ਆ ਉਹ ਸਾਡੀ ਰਿਵੀਜ਼ਨ ਅਲਾਓ ਕੀਤੀ। ਅਤੇ ਉਹਦੇ ਆਰਡਰ ਦੇ ਮੁਤਾਬਕ ਜਿਹੜੇ 90 ਤੋਂ 180 ਦਿਨ ਐਕਸਟੈਂਡ ਕੀਤੇ ਗਏ ਸੀਗੇ ਉਹ ਖਾਰਜ ਸੈਟਿਸਫਾਈਡ ਹੋ ਗਈ। ਉਹਦੇ ਮਤਲਬ ਦੇ ਨਾਲ ਅੱਜ ਦੀ ਤਰੀਕ ਦੇ ਵਿੱਚ ਅਸੀਂ ਇਲੀਗਲ ਕਸਟਡੀ ਦੇ ਵਿੱਚ ਬੈਠੇ ਹਾਂ, 90 ਦਿਨਾਂ ਤੋਂ ਬਾਅਦ ਜਿੰਨੀ ਵੀ ਕਸਟਡੀ ਹੋਈ ਆ। ਮੰਨ ਲਓ ਤੁਸੀਂ ਵੀ 19 ਫਰਵਰੀ ਤੋਂ ਬਾਅਦ ਦੀ ਵਿਕਰਮਜੀਤ ਸਿੰਘ ਦੀ ਅਤੇ 21 ਫਰਵਰੀ ਤੋਂ ਬਾਅਦ ਦੀ ਅਵਤਾਰ ਸਿੰਘ ਦੀ ਕਸਟਡੀ ਅੱਜ ਤੱਕ ਦੀ ਜਿਹੜੀ ਇਲੀਗਲ ਕਸਟਡੀ ਕਹੀ ਜਾ ਸਕਦੀ ਆ। ਇਹ ਆਰਡਰ ਜਿਹੜਾ ਹੋਇਆ 25 ਮਾਰਚ ਨੂੰ ਐਕਸਟੈਂਸ਼ਨ ਖਾਰਜ ਹੋਈ ਆ। ਫਿਰ ਇਹਦੇ 'ਚ ਇਹ ਵੀ ਹੈਗੀ ਵੀ ਜਿਹੜੀ ਉਹਨਾਂ ਦੀ ਬੇਲ ਅਸੀਂ ਲਾਈ ਸੀਗੀ ਇਹ ਉਹ ਵੀ ਅਸੀਂ ਚੈਲੰਜ ਕੀਤੀ, ਉਹ ਸਾਨੂੰ ਆਰਡਰ ਲੇਟ ਮਿਲਿਆ, 20 ਤਰੀਕ ਨੂੰ ਮਿਲਿਆ, 4 ਛੁੱਟੀਆਂ ਆ ਗਈਆਂ। 25 ਤਰੀਕ ਨੂੰ ਲਾਈ ਸੀ ਉਹ, 26 ਨੂੰ ਫਿਰ ਕੱਲ੍ਹ ਸੀਗੀ ਤਰੀਕ ਉਹਦੀ, ਉਹ ਐਡੀਸ਼ਨ ਸੈਸ਼ਨ ਜੱਜ ਜਸਪਿੰਦਰ ਸਿੰਘ ਦੀ ਅਦਾਲਤ ਦੇ ਵਿੱਚ 3 ਅਪ੍ਰੈਲ ਦਾ ਜਿਹੜਾ ਨੋਟਿਸ ਹੋਇਆ ਉਹ 3 ਤਰੀਕ ਨੂੰ ਦੇਖਿਆ ਜਾਊਗਾ। ਉਹਦਾ ਸਾਡਾ ਗਰਾਊਂਡ ਇਹੀ ਆ ਵੀ ਆਲਰੇਡੀ 25 ਤਰੀਕ ਨੂੰ ਜਿਹੜੀ ਆ ਉਹ ਐਕਸਟੈਂਸ਼ਨ ਖਾਰਜ ਹੋ ਗਈ ਜਿਹਨੂੰ ਬੇਸ ਬਣਾਇਆ ਸੀ ਸਾਡੀ ਬੇਲ ਖਾਰਜ ਕਰਨ ਲਈ, ਇਸ ਕਰਕੇ ਉਹ ਬੇਸ ਹੀ ਖਤਮ ਹੋ ਗਿਆ ਤਾਂ ਸਾਡਾ ਜਿਹੜਾ ਬੇਲ ਲਾਈਟ ਆ ਮੈਂਡੇਟਰੀ। ਅਤੇ ਨਾਲ ਦੀ ਨਾਲ ਇਹ ਵੀ ਆ ਵੀ ਇਹਨਾਂ ਨੇ 26 ਤਰੀਕ ਨੂੰ ਕੱਲ੍ਹ ਚਲਾਨ ਜਿਹੜਾ ਹੈਗਾ ਉਹ 2 ਕੋਰਟ ਕਰਤਾ, ਉਹ ਕਰ ਦਿੱਤਾ ਇਹਨਾਂ ਨੇ ਐਡੀਸ਼ਨਲ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਦੇ ਵੀ ਬਤੌਰ ਉਹ ਸਪੈਸ਼ਲ ਕੋਰਟ ਇੱਕ ਹੈਗੀ ਆ। 2 ਕੋਰਟਾਂ ਹੁੰਦੀਆਂ ਹਰੇਕ ਸੈਸ਼ਨ ਡਿਵੀਜ਼ਨ 'ਚ, ਇੱਕ ਮੇਨ ਸੈਸ਼ਨ ਜੱਜ ਅਤੇ ਇੱਕ AHJ 1 ਐਜ਼ ਪਰ ਦੀ ਹਾਈ ਕੋਰਟ ਅਤੇ ਹੋਮ ਮਿਨਿਸਟਰੀ ਦੇ ਜਿਹੜੇ ਨੋਟੀਫਿਕੇਸ਼ਨ ਮੁਤਾਬਕ। ਉਹਨਾਂ ਨੇ ਸਿੱਧਾ ਐਡੀਸ਼ਨਲ ਸੈਸ਼ਨ ਜੱਜ 1 ਦੇ ਜਿਹੜਾ ਚਲਾਨ 2 ਕੋਰਟ ਕਰਤਾ ਅਤੇ ਉਸ 'ਤੇ ਕਾਰਵਾਈ ਕਰਦਿਆਂ ਅਦਾਲਤ ਨੇ ਜਿਹੜੇ ਆ 8 ਅਪ੍ਰੈਲ ਵਾਸਤੇ ਦੋਨਾਂ ਦੇ ਅਵਤਾਰ ਸਿੰਘ ਅਤੇ ਵਿਕਰਮਜੀਤ ਸਿੰਘ ਦੇ ਜਿਹੜੇ ਪ੍ਰੋਡਕਸ਼ਨ ਜਾਰੀ ਕਰਤੇ ਆ ਵੀ ਉਹਨਾਂ ਨੂੰ 8 ਅਪ੍ਰੈਲ ਨੂੰ ਪੇਸ਼ ਕੀਤਾ ਜਾਊਗਾ ਐਡੀਸ਼ਨ ਸੈਸ਼ਨ ਜੱਜ ਅੰਮ੍ਰਿਤਸਰ ਦੀ ਕੋਰਟ 'ਚ, ਜਿੱਥੇ ਉਹਨਾਂ ਨੂੰ ਚਲਾਨ ਦੀ ਕਾਪੀ ਦੇ ਕੇ ਜਿਹੜਾ ਉਹ ਟ੍ਰਾਇਲ ਪ੍ਰੋਸੀਡ ਹੁਣ ਹੋਊਗਾ। ਅਤੇ ਅੱਜ ਵੈਸੇ ਜਿਹੜੀ ਤਰੀਕ ਸੀ ਉਹ ਅਜਨਾਲਾ ਦੇ ਵਿੱਚ ਸੀਗੀ ਤਰੀਕ, ਸਬ ਡਿਵੀਜ਼ਨ ਜੁਡੀਸ਼ਲ ਮੈਜਿਸਟਰੇਟ ਰਾਧਕਾਪੁਰੀ ਦੀ ਕੋਰਟ 'ਚ ਜਿਹੜੀ ਅੱਗੇ ਐਕਸਟੈਂਡ ਹੁੰਦੀ 14-14 ਦਿਨਾਂ ਦੀ ਪੈਂਦੀ ਸੀ, ਉਹਦੇ 'ਚ ਉਹਨਾਂ ਨੂੰ ਨਾ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ ਅਤੇ ਨਾ ਉਹਨਾਂ ਨੂੰ ਇਨ ਪਰਸਨ ਪੇਸ਼ ਕੀਤਾ ਗਿਆ। ਉਹਦਾ ਅਜੇ ਤੱਕ ਯਾਨੀ ਕਿ ਅਪਡੇਟ ਨਹੀਂ ਹੋਇਆ ਵੀ ਉਹਨਾਂ ਨੇ ਕੀ ਕੀਤਾ ਉਹਦੇ 'ਚ। ਹੋ ਸਕਦਾ ਵੀ ਸਪੈਸ਼ਲ ਸੈੱਲ ਨੇ ਜਿਹੜਾ ਉਹ ਉੱਥੇ ਦੇ ਦਿੱਤਾ ਹੋਵੇ ਵੀ ਅਸੀਂ ਆਲਰੇਡੀ ਚਲਾਨ ਦੇ ਦਿੱਤਾ, ਇਸ ਕਰਕੇ ਉਹ ਡਿਸਪੋਜ ਆਫ ਜਿਹੜੀ ਮੰਨੀ ਜਾਊਗੀ ਵੀ ਕਿਉਂ ਚਲਾਨ ਆ ਗਿਆ ਉੱਥੇ ਚੱਲਣਾ ਹੈਗਾ। ਆਲਰੇਡੀ ਪ੍ਰੋਡਕਸ਼ਨਮੈਂਟ ਵੀ ਉਹਨਾਂ ਨੇ ਕਰਤੇ ਹੈਗੇ ਆ। ਸੋ ਪਰ ਜਿਹੜੇ ਚਲਾਨ ਨੇ ਉਹ ਵਾਇਆ ਮੈਜਿਸਟ੍ਰੇਟ ਕੋਰਟ ਨਹੀਂ ਉੱਪਰ ਜਾਣੇ ਚਾਹੀਦੇ? ਦੇਖੋ, ਜਿੱਥੇ ਤਾਂ ਕੋਈ ਸਪੈਸ਼ਲ ਐਕਟ ਦੇ ਵਿੱਚ ਸਪੈਸ਼ਲ ਪ੍ਰੋਵੀਜ਼ਨ ਹੋਵੇ ਉੱਥੇ ਤਾਂ ਡਾਇਰੈਕਟ ਜਾਂਦੇ ਆ, ਜਾ ਸਕਦੇ, ਦਿੱਤਾ ਜਾ ਸਕਦਾ। ਪਰ ਉਹਦੇ ਵਿੱਚ ਇਵੇਂ ਤਾਂ ਹੀ ਹੁਣ ਜਿਵੇਂ ਟਾਡਾ ਦੀ ਟਾਡਾ ਐਕਟ ਹੁੰਦਾ ਸੀ,
ਉਹਦੇ 'ਚ ਜਿਹੜੀ ਡੈਜੀਗਨੇਟਡ ਟਾਡਾ ਕੋਰਟ ਬਣਦੀ ਸੀ ਉਹ ਬਾਏ ਨੇਮ ਬਣਦੀ ਸੀ, ਵੀ ਜਿਵੇਂ ਕਿਸੇ ਦਾ ਨਾਂ ਆ ਜੱਜ ਦਾ, ਉਹ ਜੱਜ ਦੇ ਨੇਮ ਦੇ ਉੱਤੇ ਪਾਵਰਾਂ ਹਾਈ ਕੋਰਟ ਤੋਂ ਜਿਹੜਾ ਨੋਟੀਫਿਕੇਸ਼ਨ ਆਉਂਦਾ ਸੀ ਵੀ ਇਸ ਫਲਾਨਾ ਸਿੰਘ ਜੱਜ ਨੂੰ ਜਾਂ ਜੋ ਵੀ ਸੋ ਐਂਡ ਸੋ ਜੱਜ ਨੂੰ ਡੈਜੀਗਨੇਟਡ ਟਾਡਾ ਕੋਰਟ ਅੰਮ੍ਰਿਤਸਰ ਜਾਂ ਲੁਧਿਆਣਾ ਜੋ ਵੀ ਉਹ ਹੁੰਦਾ ਸੀ, ਜਦੋਂ ਉਹ ਜੱਜ ਟ੍ਰਾਂਸਫਰ ਹੋ ਜਾਂਦਾ ਸੀ ਜਾਂ ਰਿਟਾਇਰ ਹੋ ਜਾਂਦਾ ਸੀ ਤਾਂ ਫਿਰ ਨਵਾਂ ਜੱਜ ਐਟੋਮੈਟਿਕਲੀ ਪਾਵਰਾਂ ਗੇਨ ਨਹੀਂ ਸੀ ਕਰਦਾ, ਉਹਦੇ ਨਾਂ 'ਤੇ ਫਿਰ ਆਉਂਦਾ ਸੀ। ਜਿਹੜਾ ਇਹ UAP ਐਕਟ ਦੇ ਤਹਿਤ ਜਿਹੜੇ ਨੋਟੀਫਿਕੇਸ਼ਨ ਆ ਉਹਦੇ 'ਚ ਬਾਏ ਨੇਮ ਨਹੀਂ ਹੈਗਾ, ਉਹਦੇ 'ਚ ਹੈਗਾ ਵੀ ਸੈਸ਼ਨ ਜੱਜ, ਹਰੇਕ ਸੈਸ਼ਨ ਡਿਵੀਜ਼ਨ ਦਾ ਜਿਹੜਾ ਮੁੱਖ ਜੱਜ ਹੁੰਦਾ ਉਹ ਕੋਈ ਹੋਵੇ, ਬਾਏ ਕੋਈ ਬਾਏ ਨੇਮ ਨਹੀਂ ਕੋਈ ਹੈਗਾ। ਅਤੇ ASJ 1 ਐਡੀਸ਼ਨ ਸੈਸ਼ਨ ਜੱਜ ਨੰਬਰ 1 ਜਿਹੜਾ ਉਹਨੂੰ ਦਿੱਤੀਆਂ ਹੋਈਆਂ ਪਾਵਰਾਂ ਐਜ਼ ਪਰ ਨੋਟੀਫਿਕੇਸ਼ਨ ਪੰਜਾਬ ਹਰਿਆਣਾ ਹਾਈ ਕੋਰਟ। ਸੋ ਉਹ ਤਾਂ ਉਹ ਦੋ ਜੱਜਾਂ ਦੇ ਕੋਲ ਪਾਵਰਾਂ ਹੈਗੀਆਂ, ਪਰ ਜਿਹੜਾ ਡਾਇਰੈਕਟ ਕੋਗਨੀਜੈਂਸ ਹੈਗੀ ਉਹ ਟਾਡਾ ਐਕਟ ਦੇ ਵਿੱਚ ਸੀਗੀ ਪ੍ਰੋਵੀਜ਼ਨ, UAP ਐਕਟ ਦੇ ਵਿੱਚ ਡਾਇਰੈਕਟ ਕੋਗਨੀਜੈਂਸ ਦੀ ਜਿਹੜੀ ਪ੍ਰੋਵੀਜ਼ਨ ਨਹੀਂ ਹੈਗੀ, ਉਹ ਥੱਲਿਓਂ ਹੀ ਕੇਸ ਜਿਹੜਾ ਸੈਸ਼ਨ ਨੂੰ ਕਮਿਟ ਹੋ ਕੇ ਆਉਣਾ ਸੀਗਾ ਅਤੇ ਫਿਰ ਸੈਸ਼ਨ ਜੱਜ ਕੋਲ ਜਾਣਾ ਸੀ, ਫਿਰ ਸੈਸ਼ਨ ਜੱਜ ਸਾਹਿਬ ਨੇ ਦੇਖਣਾ ਸੀ ਵੀ ਇਹ ਕੇਸ ਮੈਂ ਆਪਣੇ ਕੋਲ ਰੱਖਾਂ ਜਾਂ ASJ 1 ਨੂੰ। ਤੁਹਾਡੇ ਕੋਲ ਹੋਰ ਵੀ UAPA ਦੇ ਕੇਸ ਹੈਗੇ ਆ, ਪੰਜਾਬ ਪੁਲਿਸ ਉਹਨਾਂ ਮਾਮਲਿਆਂ 'ਚ ਵੀ ਚਲਾਨ ਦਾਖਲ ਕਰਦੀ ਹੈ, ਉਹ ਵੀ ਸਿੱਧਾ ਅਡੀਸ਼ਨਲ ਸੈਸ਼ਨ ਜੱਜ ਕੋਲ ਕਰ ਦਿੰਦੇ ਆ ਜਾਂ ਉਹ ਹੇਠੋਂ ਉੱਪਰ ਜਾਂਦੇ ਨੇ? ਇਹ ਪਹਿਲਾ ਕੇਸ ਦੇਖਣ 'ਚ ਆਇਆ ਜਿਹਦੇ ਵਿੱਚ, ਕਿਉਂ ਜਿਹੜੇ ਜੱਜ ਸਾਹਿਬ ਨੇ 25 ਤਰੀਕ ਨੂੰ ਉਹ ਐਕਸਟੈਂਸ਼ਨ ਵਾਲੀ ਖਾਰਜ ਕੀਤੀ ਆ, ਉਸੇ ਜੱਜ ਦੇ 26 ਤਰੀਕ ਨੂੰ ਚਲਾਨ ਦੇ ਦਿੱਤਾ। ਇਹ ਪਹਿਲਾ ਕੇਸ ਆ ਮੇਰੇ ਦੇਖਣ 'ਚ ਵੀ ਜਿਹ 'ਚ ਸਿੱਧਾ ਚਲਾਨ ਉਹਨਾਂ ਨੇ। ਤੁਹਾਨੂੰ ਲੱਗਦਾ ਕਿ 25 ਤਰੀਕ ਦੇ ਫੈਸਲੇ ਕਰਕੇ ਇਹਨਾਂ ਨੇ? ਬਿਲਕੁਲ ਬਿਲਕੁਲ 25 ਤਰੀਕ, ਕਿਉਂਕਿ ਇਹ ਕਹਿ ਸਕਦੇ ਹੋ ਤੁਸੀਂ ਵੀ ਇੱਕ ਪਾਸੇ ਤਾਂ ਉਹ ਫਰਵਰੀ ਦੇ ਵਿੱਚ 3 ਮਹੀਨੇ ਹੋਰ ਮੰਗ ਰਹੇ ਆ, ਅਤੇ ਇੱਕ ਪਾਸੇ 25 ਮਾਰਚ ਨੂੰ ਆਰਡਰ ਆਉਣ ਤੋਂ 26 ਨੂੰ ਉਹ ਚਲਾਨ ਜੇ ਤਿਆਰ ਦਿੱਤਾ ਉਹਨਾਂ ਨੇ, ਇਹਦਾ ਮਤਲਬ ਚਲਾਨ ਉਹਨਾਂ ਕੋਲ ਪਹਿਲਾਂ ਦਾ ਹੀ ਤਿਆਰ ਸੀ। 24 ਘੰਟੇ 'ਚ ਤਾਂ ਤਿਆਰ, 24 ਘੰਟੇ 'ਚ ਤਾਂ ਤਿਆਰ ਹੋ ਨਹੀਂ ਗਿਆ। ਜਿਹੜੀਆਂ ਕੋਈ ਜਿਹੜੀਆਂ ਗੱਲਾਂ ਲਿਖ ਕੇ ਇਹਨਾਂ ਨੇ ਫਰਵਰੀ ਦੇ ਵਿੱਚ ਐਕਸਟੈਂਸ਼ਨ ਲਈ ਸੀ 3 ਮਹੀਨੇ ਦੀ, ਉਹ ਗੱਲਾਂ ਪੂਰੀਆਂ ਹੋ ਗਈਆਂ, ਜਾਂ 25 ਨੂੰ ਹੋ ਕੇ ਅਤੇ 26 ਨੂੰ ਫਿਰ ਉਹਨਾਂ ਨੇ ਚਲਾਨ 24 ਨੂੰ ਨਹੀਂ ਦੇ ਦਿੱਤਾ, ਜਾਂ ਉਹਨਾਂ ਨੇ ਅਗਲੇ 2 ਮਹੀਨੇ ਨਜਾਇਜ਼ ਲਏ ਹੋਏ ਸੀਗੇ ਬਿਨਾਂ ਕਿਸੇ ਕਾਰਨ ਤੋਂ, ਉਹਨਾਂ ਨੇ ਚਲਾਨ ਬਣਾ ਕੇ ਤਿਆਰ ਕਰਕੇ ਰੱਖਿਆ ਸੀ ਜਿਹੜਾ ਉਹਨਾਂ ਨੇ ਤੱਤਫਾਟੀ ਦੇ ਦਿੱਤਾ। ਸੋ ਸਾਰਾ ਇਹਦੇ ਵਿੱਚ ਬਹੁਤ ਸਾਰਾ ਕਹਿ ਸਕਦੇ ਹਾਂ ਵੀ ਸ਼ੱਕੀ ਜਿਹਾ ਲੱਗਦਾ ਹੈਗਾ, ਤੇ ਸਿਰਫ ਆ ਲੀਪਾ ਪੋਚੀ ਵਾਲੀ ਹੈਗੀ ਬਾਏ ਕਾਨੂੰਨ ਜਿਹੜੀ ਆ ਇਹ ਜਿਹੜੀ ਇਹ ਚਾਰਜਸ਼ੀਟ ਆਈ ਹੈ ਉਹਦਾ, ਜਿਹੜੀ ਤੁਹਾਡੀ ਬੇਲ ਦੀ ਰਿਵੀਜ਼ਨ ਲੱਗੀ ਹੋਈ ਉਹਦੇ ਉੱਪਰ ਕਿਸ ਤਰ੍ਹਾਂ ਦਾ ਅਸਰ ਪੈਂਦਾ? ਦੇਖੋ ਕਾਨੂੰਨ ਇਹਦੇ 'ਤੇ ਬਹੁਤ ਸਪਸ਼ਟ ਆ ਵੀ ਜਿਹੜੀ ਐਪਲੀਕੇਸ਼ਨ ਪਹਿਲਾਂ ਲੱਗੀ ਆ ਅਤੇ ਜੇ ਉਹਦੀ ਰਿਵੀਜ਼ਨ ਦੇ ਵਿੱਚ ਆ ਤਾਂ ਉਹ ਉਸ ਡੇਟ ਨੂੰ ਹੀ ਹੋਊਗਾ ਵੀ ਉਸ ਡੇਟ ਨੂੰ ਚਲਾਨ ਆ ਗਈ, ਚਲਾਨ ਪਾਵਾਂ। ਜੇ ਸਾਡੀ ਐਪਲੀਕੇਸ਼ਨ ਮੰਨ ਲਓ 25 ਫਰਵਰੀ ਨੂੰ ਖਾਰਜ ਹੋਈ ਸੀ 167(2) ਦੀ ਲੇਟ ਚਲਾਨ ਵਾਲੀ, ਤਾਂ ਜੇ 27 ਫਰਵਰੀ ਨੂੰ ਵੀ ਚਲਾਨ 26 ਫਰਵਰੀ ਨੂੰ ਵੀ ਚਲਾਨ ਆ ਜਾਂਦਾ ਤਾਂ ਉਹਦੇ ਉੱਤੇ ਕੋਈ ਅਸਰ ਨਹੀਂ ਸੀ, ਬਸ਼ਰਤੇ ਕਿ ਅਸੀਂ ਉਹਦੀ ਸਾਨੂੰ ਕਾਪੀ ਮਿਲਣ ਦਾ ਟਾਈਮ ਹੁੰਦਾ ਅਤੇ ਅਸੀਂ ਉਹਨੂੰ ਰਿਵੀਜ਼ਨ ਫਾਈਲ ਕਰਦੇ। ਜੇ ਸਾਡੀ ਰਿਵੀਜ਼ਨ ਫਾਈਲ ਹੁਣ ਸਾਡੀ ਇੱਕ ਰਿਵੀਜ਼ਨ ਤਾਂ ਮੰਨੀ ਗਈ 25 ਨੂੰ, ਦੂਜੀ ਰਿਵੀਜ਼ਨ ਅਸੀਂ 25 ਨੂੰ ਫਾਈਲ ਕਰਤੀ ਅਤੇ ਚਲਾਨ ਆਇਆ 26 ਨੂੰ, ਸੋ 26 ਨੂੰ ਆਏ ਚਲਾਨ ਦਾ ਉਹਦੇ ਉੱਤੇ ਕੋਈ ਅਸਰ ਨਹੀਂ ਲਾਅ ਪੁਆਇੰਟ ਦੇ ਉੱਤੇ। ਵੈਸੇ ਇਹ ਪੁਲਿਸ ਕੋਈ ਚਲਾਕੀਆਂ ਕਰੇ ਸਰਕਾਰ ਰਲ ਮਿਲ ਕੇ ਤਾਂ ਉਹ ਗੱਲ ਵੱਖਰੀ ਹੈਗੀ ਆ। ਕਿੰਨੀ ਤਰੀਕ ਨੂੰ ਹੁਣ ਬੇਲ ਵਾਲੀ ਐਪਲੀਕੇਸ਼ਨ ਦੇ ਉੱਪਰ ਕਿੰਨੀ ਤਰੀਕ? ਜਿਹੜੀ ਬੇਲ ਦੀ ਰਿਵੀਜ਼ਨ ਲਾਈ ਆ ਉਹ 3 ਅਪ੍ਰੈਲ ਨੂੰ ਆ, ਅਤੇ ਜਿਹੜੇ ਉਹ ਕੋਰਟ ਚਲਾਨ ਦਿੱਤਾ ਇਹਨਾਂ ਉਹਦੀ 8 ਅਪ੍ਰੈਲ ਜਿਹੜੀ ਆ ਉਹ ਪੇਸ਼ੀ ਦੀ ਤਰੀਕ ਹੈਗੀ। ਅੱਜ ਵਾਲੀ ਪੇਸ਼ੀ ਦਾ ਮੈਨੂੰ ਲੱਗਦਾ ਵੀ ਉਹ ਡਿਸਪੋਜ਼ ਆਫ ਕਰ ਦੇਣਾ ਜਨਾਲੇ ਵਾਲਿਆਂ ਨੇ, ਉਹਨਾਂ ਨੇ ਕੁਛ ਵੀ ਉੱਥੇ ਫਰਦਰ ਜਿਹੜਾ ਆਰਡਰ ਨਹੀਂ ਕਰਨਾ। ਪਰ ਇਹ ਵੀ ਨਾਲ ਹੈਗੀ ਵੀ 25 ਤਰੀਕ ਨੂੰ ਜਿਹੜਾ ਐਕਸਟੈਂਸ਼ਨ ਹੋਈ ਆ ਉਹ 'ਚ ਜੱਜ ਸਾਹਿਬ ਨੇ ਸਪੈਸ਼ਲ ਲਿਖਿਆ ਵੀ ਇਹ ਫਾਈਲ ਜਿਹੜੀ ਆ ਜਿਹੜੀ ਥੱਲੇ ਵਾਲੀ ਉੱਤੇ ਆਈ ਹੋਈ ਸੀ ਬਹਿਸ ਸੁਣਨ ਵਾਸਤੇ, ਉਹ ਫਾਈਲ ਵਾਪਸ ਉੱਥੇ ਜਾਊਗੀ, ਤਾਂ ਉਹ ਅੱਗੇ ਕਿਹਦੇ ਫਰਦਰ ਆਉਂਦਾ। ਯਾਨੀ ਕਿ ਇਹਨਾਂ ਨੇ ਕਾਫੀ ਕੁਛ ਇਹ ਅਗੇਂਸਟ ਲਾ ਜਾ ਕੇ ਕਰ ਰਹੇ ਆ ਪੁਲਿਸ ਵਾਲੇ ਵੀ, ਅਤੇ ਅਦਾਲਤਾਂ ਵੀ ਆਪਣੇ ਆਪ ਦੇ ਵਿੱਚ ਸਪਸ਼ਟ ਨਹੀਂ ਨਜ਼ਰ ਆਉਂਦੀਆਂ ਵੀ ਕਾਨੂੰਨ ਦੇ ਮੁਤਾਬਕ ਕੰਮ ਕਰ ਰਹੀਆਂ। ਸੋ ਜੇ ਇਹ ਮੰਨਿਆ ਜਾਵੇ ਕਿ ਜਿੱਦਾਂ ਤੁਸੀਂ ਕਹਿ ਰਹੇ ਕਿ 2 ਮਹੀਨੇ ਦੀ ਕੀ ਵੱਧ ਲਈ, ਤੁਹਾਨੂੰ ਕੀ ਕਾਰਨ ਲੱਗਦਾ, ਪੁਲਿਸ ਨੂੰ ਕੀ ਫਾਇਦਾ ਹੋ ਸਕਦਾ ਡਿਲੇ? ਇਹੀ ਹੁੰਦਾ ਵੀ ਕਿ ਜ਼ਿਆਦਾ ਲੰਮਾ ਸਮਾਂ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਰੱਖਣਾ, ਉਹਨਾਂ ਨੂੰ ਸਮਾਜਿਕ ਜ਼ਿੰਦਗੀ ਤੋਂ ਤੋੜਨਾ, ਅਤੇ ਇਹਦੇ 'ਚ ਇਹ ਵੀ ਮੈਂ ਕਹਿਣਾ ਚਾਹੁੰਦਾ ਵੀ ਇਹ ਸਿਰਫ ਬੇਲ ਮੈਟਰ ਹੀ ਹੈ, ਇਹਨਾਂ ਕੇਸ ਤਾਂ ਡਿਸਪੋਜ਼ ਆਫ ਨਹੀਂ ਹੁੰਦਾ। ਕੇਸ ਜਿਹੜਾ ਉਹ ਤਾਂ ਸਟੈਂਡ ਕਰਦਾ ਹੀ ਹੈ, ਜੇ ਕਿਸੇ ਨੂੰ ਬੇਲ ਮਿਲ ਜਾਂਦੀ ਆ ਕਾਨੂੰਨ ਦੇ ਦਾਇਰੇ 'ਚ ਰਹਿੰਦਿਆਂ ਹੋਇਆ, ਅਤੇ ਉਹ ਕੇਸ ਤਾਂ ਉਹਨਾਂ ਦੇ ਖਿਲਾਫ਼ ਚੱਲੂਗਾ ਹੀ। ਜੇ ਕੇਸ ਚੱਲੂਗਾ ਅੱਗੇ ਕੋਰਟ ਫੈਸਲਾ ਕਰੂਗੀ ਵੀ ਉਹ ਦੋਸ਼ੀ ਹੈਗੇ ਜਾਂ ਨਹੀਂ ਹੈਗੇ, ਪਰ ਬੇਲ ਮੈਟਰ ਦੇ ਉੱਤੇ ਇਸ ਤਰ੍ਹਾਂ ਦੀ ਹਲਕੀ ਤਰ੍ਹਾਂ ਦੀ ਜਿਹੜੀ ਕਾਰਵਾਈ ਇਹ ਲੱਗਦੀ ਹੁੰਦੀ, ਜਿਵੇਂ ਨਿੱਜੀ ਰੰਜਿਸ਼ ਦੇ ਤਹਿਤ ਇਹੋ ਜਿਹਾ, ਜਾਂ ਕੋਈ ਹਿੰਡ ਆਪਣੀ ਪਕਾਉਣੀ ਵੀ ਬੰਦੇ ਬਾਹਰ ਆ ਗਏ ਅਤੇ ਸਾਡੀ ਇੱਜ਼ਤ ਨੂੰ ਖਤਰਾ ਹੋ ਜੂਗਾ, ਇਹੋ ਜਿਹੀ ਜਿਹੜੀ ਆਰ ਆਈ ਉਹਨਾਂ ਨੇ CM ਨੇ ਜਾਂ DGP ਲੈਵਲ ਦੇ ਬੰਦਿਆਂ ਨੇ
ਪੁਲਿਸ ਅਫਸਰਾਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਵੱਡੇ ਦਾਅਵੇ ਕੀਤੇ ਆ ਵੀ ਜੇ ਬੰਦੇ ਚੌਥੇ ਮਹੀਨੇ ਬਾਹਰ ਆ ਗਏ ਵੀ ਸਾਡੇ ਪੱਲੇ ਕੀ ਰਹੂਗਾ, ਇਹ ਹੁਣ ਕਿਸੇ ਤਰ੍ਹਾਂ ਲੀਪਾ ਪੋਚੀ ਕਰਕੇ ਅੰਦਰ ਰੱਖੇ ਜਾਂ। ਸੋ ਇਹੋ ਜਿਹੀ ਸਾਰੀ ਮਿਲੀ ਭੁਗਤ ਉੱਥੇ ਹੁੰਦੀ ਹੋਈ ਨਜ਼ਰ ਆਉਂਦੀ ਹੈ, ਪਰ ਅਸੀਂ ਜੇ ਸਾਨੂੰ ਨਹੀਂ ਇੱਥੋਂ ਸਾਨੂੰ ਆਸ ਹੈਗੀ ਆ 3 ਨੂੰ ਜਾਂ 8 ਨੂੰ ਕੁਛ ਨਾ ਕੁਛ ਸਾਨੂੰ ਪਰ ਲਾ ਸਾਡਾ ਸਾਰਾ ਕੁਛ ਸਹੀ ਹੈ, ਜੇ ਨਹੀਂ ਮਿਲੂਗਾ ਤਾਂ ਫਿਰ ਅਸੀਂ ਉਹ ਅੱਗੇ ਹਾਇਰ ਕੋਰਟਾਂ ਹਾਈ ਕੋਰਟ ਸੁਪਰੀਮ ਕੋਰਟ ਵੀ ਜਾਵਾਂਗੇ। ਠੀਕ ਹੈ, ਠੀਕ ਹੈ ਜੀ, ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।